ਓਲਡੇਜ ਹੋਮ ਵਿੱਚ ਜੌਬ ਕਰਦਾ ਮੈਂ ਇੱਕ ਬੈੱਡ ਕੋਲ ਨੰਗੇ ਆ ਛੋਟੀ ਜੀ ਰਜਾਈ ਥੱਲੋਂ ਸੀ ਇੱਕ ਬਾਬਾ ਖੰਗਿਆ ਪਹਿਲਾ ਤਾਂ ਉਹ ਮੈਥੋਂ ਥੋੜਾ ਸੰਗਿਆ ਫੇਰ ਉਸਤੇ ਮੇਰੇ ਕੋਲੋਂ ਪਾਣੀ ਮੰਗਿਆ ਜੱਗ ਵਿੱਚੋਂ ਪਾਣੀ ਮੈਂ ਗਲਾਸ ਵਿੱਚ ਪਾ ਲਿਆ ਫੜ ਕੇ ਗਲਾਸ ਬਾਬੇ ਮੂੰਹ ਨੂੰ ਸਿਲਾ ਲਿਆ ਪਛਾਣਿਆ ਨਹੀਂ ਸ਼ੇਰਾ ਕਿਹੜਾ ਤੂੰ ਪਾਈ ਓਏ ਪੰਜਾਬ ਵਿੱਚੋਂ ਕਿਹੜੇ ਪਿੰਡ ਦਾ ਗਰਾਈ ਓਏ ਮੈਂ ਕਹਾ ਪਿੰਡ ਟੂ ਡੀਕੇ ਜ਼ਿਲ੍ਹਾ ਮੋਗਾ ਜੀ ਘਰ ਪਰਿਵਾਰ ਲਿਖਣਾ ਅੱਜ ਮੈਂ ਥੋੜਾ ਜੀ ਇਹ ਸੁਣ ਕੇ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਜਾਂਦਾ ਜਾਂਦਾ ਹੰਝੂ ਬਾਬੇ ਨੂੰ ਰਵਾ ਗਿਆ ਲੰਮਾ ਹਾਕਾ ਭਰ ਕੇ ਫਿਰ ਬਾਬਾ ਬੋਲਿਆ ਜ਼ਿੰਦਗੀ ਦਾ ਉਸਨੇ ਫੇਰਾਜ਼ ਖੋਲੇ ਆ ਚਾਲ ਪੁੱਤਰਾ ਨਾਲ ਮੇਰਾ ਵੱਡਾ ਪਰਿਵਾਰ ਸੀ ਕਿਸੇ ਵੇਲੇ ਮੈਂ ਸ਼ੇਰਾ ਨੱਥਾ ਸਿੰਘ ਸਰਦਾਰ ਸੀ ਵਕਤ ਉਸ ਸਮੇ ਕੁਝ ਟੇਡਾ ਆ ਗਿਆ ਮਿੱਤਰਾਂ ਦੇ ਆਖੇ ਲੱਗ ਮੈਕਨੇਡਾ ਆ ਗਿਆ ਬਰਫ ਨਾਲ ਬਰਫੋ ਕਿਤਿਆਂ ਕਮਾਈਆਂ ਵੇ ਪੈਰਾਂ ਦੀਆਂ ਦੇਖੇਰਾ ਪਾਟੀਆਂ ਬਿਆਈਆਂ ਵੇ ਲਾਲਾ ਓਵਰਟਾਈਮ ਹੱਥਾਂ ਦੀਆਂ ਮਿੱਟੀਆਂ ਲਕੀਰਾਂ ਵੇ ਕੱਲੇ ਕੱਲੇ ਪੁੱਤ ਨੂੰ ਦਿੱਤੀਆਂ ਬਣਾ ਕੇ ਜ਼ਗੀਰਾਂ ਵੇ ਗੋਡੇ-ਮੋਡੇ ਮੇਰੇ ਉਦੋਂ ਦੇ ਗਏ ਜਵਾਬ ਸੀ ਪੁੱਤ ਮੇਰੇ ਉਦੋਂ ਕੰਨ ਲੱਗੇ ਹਿਸਾਬ ਸੀ ਮਕਾਨ ਵਿੱਚੋਂ ਸਭ ਨੇ ਹਿੱਸਾ ਲੈ ਲਿਆ ਪਰ ਤੇਰਾ ਏ ਬਾਬਾ ਅਨ ਵੰਡਿਆ ਹੀ ਰਹਿ ਗਿਆ ਜੀਵਨ ਸਾਥਨਵੀ ਮੇਰੀ ਛੱਡ ਆਧ ਵਿਚਕਾਰ ਗਈ ਥੋੜਾ ਚਿਰ ਹੋਇਆ ਸੁਭਰਗ ਸੁਧਾਰ ਗਈ ਜੇ ਮੈਂ ਹੱਡ ਪਣਾਏ ਤਾਂ ਤੋ ਗੱਡੀਆਂ ਵਿੱਚ ਬੰਦੇ ਨੇ ਸਾਡੇ ਬੁੜੇ ਨੇ ਕੀ ਕੀਤਾ ਹਜੇ ਲੋਕਾਂ ਕੋਲੋਂ ਕਹਿੰਦੇ ਨੇ ਲੋਕ ਲੱਜ ਡਰਦੀਆਂ ਗੱਲ ਇੱਕ ਦੂਜੇ ਦੀ ਮੰਨ ਲਈ ਮਹੀਨਾ ਮਹੀਨਾ ਸਾਹਬੜੇ ਦੀ ਚਾਰਾਂ ਨੇ ਬਾਰੀ ਬੰਨ ਲਈ ਉਹ 30 ਤੇ 31 ਦਿਨਾਂ ਦਾ ਫੇਰ ਪੰਗਾ ਪੈ ਗਿਆ ਮਾਰਚ ਮਈ ਵਾਲੇ ਕਹਿੰਦੇ ਬੁੜਾ ਇੱਕ ਦਿਨ ਵੱਧ ਰਹਿ ਗਿਆ ਨੂਹਾ ਕਹਿੰਦੀਆਂ ਇਹ ਵੀ ਕੋਈ ਬੰਦਾ ਨਹਾਉਣ ਲੱਗੇ ਵਾਸ਼ਰੂਮ ਘਰ ਦੰਦਾ ਗੰਦਾ ਹੈ ਮਕਾਨ ਵਿੱਚੋਂ ਨਿਕਲ ਮੰਝਾ ਹੁਣ 올ਡ ਏਜ ਹੋਮ ਵਿੱਚ ਡਹਿ ਗਿਆ ਨੱਥਾ ਸਿੰਘ ਸਰਦਾਰ ਹੁਣ ਨੱਥੂ ਬੁढ़ा ਰਹਿ ਗਿਆ ਜਾ ਤੂੰ ਇੱਕ ਗੱਲ ਕੰਨੀ ਪਾ ਆਪਣੀ ਤੂੰ ਸਰਕਾਰ ਦੇ ਹਰ ਪਾਰੀ ਦੇ ਜੇਤੂ ਹੁੰਦੇ ਜਿਹੜੇ ਔਲਾਦ ਹੱਥੋਂ ਹਾਰਦੇ ਕਰ ਗਏ ਤਰੱਕੀ ਪੁੱਤ ਪਰ ਬਾਪ ਨੂੰ ਉਹ ਭੁੱਲ ਗਏ ਕਾਹਦੀਆਂ ਤਰੱਕੀਆਂ ਜਿੱਥੇ ਬਾਗਵਾਨ ਰੁੱਲਦੇ ਮੈਨੂੰ ਮaaf ਕਰੀ ਸ਼ੇਰਾ ਮੈਂ ਤਾਂ ਜੱਜਬਾਤੀ ਹੋ ਗਿਆ ਤੂੰ ਤਾਂ ਭਾਏ ਨੇ ਸੀ ਫਾਰਮ ਮੈਂ ਦੁੱਖ ਆਪਣੇ ਹੀ ਰੋ ਗਿਆ ਮੈਂ ਉੱਠ ਖੜਾ ਬੇਬਸ ਹੋ ਕੇ ਅੱਖਾਂ ਵਿੱਚੋਂ ਕੌੜਾ ਪਾਣੀ ਡਹਿ ਗਿਆ ਪੈਨ ਡਿੱਗ ਪਿਆ ਹੱਥੋਂ ਮੇਰੇ ਫਾਰਮ ਵੀ ਰਹਿ ਗਿਆ ਬਜ਼ੁਰਗ ਹੁੰਦੇ ਘਰਾਂ ਦੀ ਰੋਣ ਨਾ ਰੋਣ ਕਟਾਇਓ ਸੋਹਣਿਓ ਇਹ ਮਾਲੀ ਨੇ ਬੁੱਟੇ ਲਾਉਣ ਵਾਲੇ ਧੁੱਪੇ 'ਨਾ ਬਿਠਾਇਓ ਸੋਹਣਿਓ 올ਡੇਜ ਹੋਮ ਵਿੱਚ ਮਾਪੇ 'ਨਾ ਛੱਡਾਇਓ ਸੋਹਣਿਓ ਨਾ ਛੱਡਾਇਓ ਸੋਹਣਿਓ ਧੰਨਵਾਦ